माज महला तीजा शब्द मरै सो मुआ जापै काल न चापै दुख न संतापै। जो गुरां दे उपदेश द्वारा अपने आप नूं जिन्हें अपनी मनमर्जी नूं मुका लिया बस जीवत भाव तो मरना हुंदा है कि जीवत भाव तो मर गया है। पहले तो अपनी भी लत जी विच चढ़ाउंदा सी नहीं ऐ ठीक है, महाराज ने कहना आ ठीक है, उन्हें नहीं आ ठीक है, वह कामयाब नहीं होया। फिर किसी ने पूछा कामयाब नहीं होया, कहते महाराज जी सुनी जा तो उही कर अपनी ना बिच लत अड़ाया कर, तो मैं भी कुछ हैगा। जीवत भाव तो मरना हुंदा कि अपना अपना तो छड़ दित्ती, जिहड़ी अपने आप च बड़ी सियाणप जी समझदा उह बंद ही कर दित्ती। गुरु साहब भी ठीक है, महाराज कहिंदे उही मरिया जाणीदा है जीवत भाव तो। शब्द मरै सो मुआ जापै, जीवत भाव तो मरन का की फल हुंदा है? महाराज कहिंदे काल ना चांपै दुख ना संतापै। जो जीवत भाव तो मरदा ना, ना तो उन्हूं काल दबाउंदा ना ही कोई दुख सताउंदा उन्हूं बंदे नूं, क्योंकि वह जीवत भाव तो मर के होमे की त्याग कर बैठा। हुण वह कोई कर्म हौं च नहीं करदा, हौं दा कर्म छड़ दिता। जे उहने कोई भी कर्म किया उन्हें हौं च नहीं किया। ताइयों दसवें पातशाह लिखते ऐसे जीवां बारे, करै जग कोटक नहीं पुन को हने बिपर के ते नहीं पाप को। महाराज कहिंदे उह किन्ने जग कर लवे हौं तो रहत व्यक्ति उहनूं पुन नहीं लगदा, क्यों ते उहने हौं दे सहत हो के कीता ही नहीं कुछ, ते हौं दे सहत हो के वह नहीं करता है पाप ते उहनूं कोई पाप ही नहीं लगता, क्योंकि वह होमे तो बाहर हो के जीवत भाव तो मर के कर्म करता। जिहड़ा इत्थों जीव कर्मां तो बाहरा हुंदा फिर भाव कर्म दा उहदे ते असर ही नहीं, कर्म मुक ही जांदे ने। ज्योति विच मिल ज्योत समाणी सुन मन सच समावणिया। ज्योति जो परमात्मा विच मिल के उहदी ज्योत समा गई, क्योंकि उहने सच्चे नाम नूं सुन के सुमन दे अंदर मनन कीता ते समावणिया तो भाव निध्यासन कीता, उहदी कमाई कीती। वो जिहड़ी छोटी ज्योत सी अपनी वह परमात्मा दे विच ही लीन हो गई, वह लभदा ही नहीं किधर नूं गया, रब रूप हो गया। हों वारी जियो वारी हर कै नाए शोभा पावणिया। वाहिगुरु दे नाम नूं जप के उह शोभा पाउण वालिया तो मैं तान करके मन करके बाणी करके कुरबान जावां बलिहार जावां। सतगुर सेव सच चित लाया गुरमत्ती सहज समावणिया रहाओ। सतगुरां दी सेवा करके जिन्हां ने सच्चे नाम दे विच अपने चित नूं लाया जोड़िया है वह गुरसिख्या वाला जिहड़ा बंदा वह शांति च समा गया। उन्हें गुरु की सिक्ख्या लई पहला सतगुरु जी की सेवा की हथी, फिर उन्होंने सच्चे नाम दे विच अपने चित नूं जोड़िया है। काया कच्ची कच्चा चीर हंडाए दूजा लागी महल न पाए। ये प्रतख जिहड़ी काया सूल दे कच्ची है ते कच्चे ही चीर जिहड़े कपड़िया नूं हंडा रही है, चीर तो भाव कपड़े। सूखम दे रूप काया कच्ची है, अंदर जिहड़ी देही अपनी सूखम देही है सतारा तत्तां दी, पच्ची प्रकिरतियां हुंदियां कुल, पंज तत्तां तो पच्ची प्रकिरतियां बनदियां उहनां दे विच, पच्चियां वाली तां सामने दिखदी है। एक जिहड़ी सतारा तत्तां वाली है वह सूखम देही है, सूखम देह रूप काया कच्ची है ते स्थूल देह रूप कच्चे ही वस्त्र नूं हंडा रही है। उपर जिहड़ी स्थूल देह ही अपनी यह कच्चा वस्त्र है मानो, ते विच सूखम देह रूप काया भी कच्ची है, क्योंकि यह द्वैत भाव विच लगी हुई कदे महल तो भाव स्वरूप की प्राप्ति नहीं कर सकती। आन दिन जल्दी फिरै दिन राती बिन पिर बहु दुख पावणिया। ये दिन रात आन दिन हुंदा एक रस एक सार तृष्णा की अग विच छड़दी फिरदी है, पति तो बिना होके बहुत दुख प्राप्त करदी है, क्योंकि अगे ये चीजा हुण जांदियां नहीं हन। केड़ियां चीजा नहीं जांदियां अगे, देही जात न अगै जाए जिथे लेखा मंगिया तिथे छुटे सच कमाए। महाराज कहिंदे इह देह ने स्थूल शरीर ने हुण अगे नहीं जाना, देही करके जाति सी ते जाति ने भी अगे परलोक नहीं जाना,
ਹੁਣ ਜਿੱਥੇ ਕਰਮਾਂ ਦਾ ਲੇਖਾ ਹਿਸਾਬ ਕਿਤਾਬ ਮੰਗਿਆ ਜਾਣਾ ਉੱਥੇ ਸੱਚ ਦੀ ਕਮਾਈ ਨਾਲ ਹੀ ਛੁਟਕਾਰਾ ਹੋਣਾ, ਨਾਮ ਦੀ ਕਮਾਈ ਨਾਲ ਛੁਟਕਾਰਾ ਹੋਣਾ। ਸਤਿਗੁਰ ਸੇਵਨ ਸੇ ਧਨਵੰਤੇ ਇੱਥੇ ਉੱਥੇ ਨਾਮ ਸਮਾਵਣਿਆ। ਜੋ ਸਤਿਗੁਰਾਂ ਦੀ ਸੇਵਾ ਕਰਦੇ ਨੇ ਉਹ ਇੱਥੇ ਇਸ ਲੋਕ ਵਿੱਚ ਧਨਵੰਤੇ ਧਨਾੜ ਨੇ, ਉੱਥੇ ਪ੍ਰਲੋਕ ਵਿੱਚ ਵੀ ਜਾ ਕੇ ਪਰਮਾਤਮਾ ਦੇ ਨਾਮ 'ਚ ਸਮਾ ਜਾਂਦੇ ਨੇ, ਅਭੇਦ ਹੋ ਜਾਂਦੇ ਨੇ। ਭੈ ਪਾਏ ਸੀਂਗਾਰ ਬਣਾਏ ਗੁਰਪ੍ਰਸਾਦੀ ਮਹਿਲ ਕਰ ਪਾਏ, ਜਿਹਨੇ ਵਾਹਿਗੁਰੂ ਦੇ ਡਰ ਅਤੇ ਭਾਏ ਹੁੰਦਾ ਪ੍ਰੇਮ, ਪ੍ਰੇਮ ਦਾ ਸ਼ਿੰਗਾਰ ਬਣਾਉਣਾ ਕੀਤਾ, ਉਹਨੇ ਸਤਿਗੁਰੂ ਮਹਾਰਾਜ ਦੀ ਕਿਰਪਾ ਨਾਲ ਘਰ ਮਤਲਬ ਹਿਰਦਾ, ਹਿਰਦੇ ਦੇ ਵਿੱਚ ਹੀ ਮਹਿਲ ਤੋਂ ਭਾਵ ਸਰੂਪ ਨੂੰ ਪ੍ਰਾਪਤ ਕਰ ਲਿਆ। ਮਹਿਲੀ ਜਿਵੇਂ ਮਹਿਲ, ਮਹਿਲੀ ਹੁੰਦਾ ਜਗਿਆਸੂ ਪ੍ਰਾਪਤੀ ਵਾਲਾ ਅਤੇ ਮਹਿਲ ਹੁੰਦਾ ਸਰੂਪ। ਇਸ ਤਰ੍ਹਾਂ ਉਹ ਜਿਹੜਾ ਹੈ ਮਹਿਲ ਘਰ ਪਾਏ ਉਹ ਸਰੂਪ ਨੂੰ ਪ੍ਰਾਪਤ ਕਰ ਲੈਂਦਾ ਹਿਰਦੇ ਦੇ ਵਿੱਚ। ਅੰਨ ਦਿਨ ਸਦਾ ਰਵੈ ਦਿਨ ਰਾਤੀ ਮਜੀਠਾ ਰੰਗ ਬਣਾਵਣਿਆ, ਜੋ ਦਿਨ ਰਾਤ ਅੰਨ ਦਿਨ ਇੱਕ ਰਸ ਸਦਾ ਹੀ ਨਾਮਾਂ ਨੂੰ ਰਵੈ ਤੋਂ ਭਾਵ ਉਚਾਰਦਾ ਰਹਿੰਦਾ, ਪਰਮਾਤਮਾ ਦੇ ਨਾਮ ਨੂੰ ਜਪਦਾ ਹੀ ਰਹਿੰਦਾ, ਉਹਨੂੰ ਮਜੀਠੇ ਰੰਗ ਵਾਂਗੂ ਪੱਕਾ ਰੰਗ ਚੜ੍ਹ ਗਿਆ ਨਾਮ ਦਾ, ਵਾਹਿਗੁਰੂ ਦਾ ਆਨੰਦ ਪੱਕਾ ਹੀ ਬਣ ਆਇਆ। ਇਹ ਹੈ ਕਿ ਮਾਇਆ ਵਿੱਚ ਜਿੰਨਾ ਕੁਛ ਹੁੰਦਾ ਕੱਚਾ ਹੀ ਹੁੰਦਾ, ਮਾਇਆਵੀ ਨੂੰ ਜਿੰਨਾ ਮਰਜ਼ੀ ਪੱਕਾ ਕਹਿ ਲਓ ਉਹ ਫੇਰ ਕੱਚਾ ਹੁੰਦਾ, ਕਿਉਂਕਿ ਹੈ ਹੀ ਕੱਚਾ। ਕਈ ਕਹਿਣਗੇ ਇਹ ਬਹੁਤ ਪੱਕਾ, ਕਿਸੇ ਚੀਜ਼ ਨੂੰ ਪੱਕਾ ਨਹੀਂ ਕਹਿ ਸਕਦੇ, ਪਰ ਵਾਹਿਗੁਰੂ ਦਾ ਆਨੰਦ ਜੇ ਬਣ ਜੇ ਤਾਂ ਪੱਕਾ ਹੀ ਪੱਕਾ। ਸਭਨਾ ਪਿਰ ਵਸੈ ਸਦਾ ਨਾਲੇ ਗੁਰਪ੍ਰਸਾਦੀ ਕੋ ਨਦਰ ਨਿਹਾਲੇ, ਪਤੀ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਸਾਰਿਆਂ ਦੇ ਕੋਲ ਹੀ ਸਦਾ ਵਸਦੇ ਨੇ, ਪਰ ਸਤਿਗੁਰੂ ਦੀ ਕਿਰਪਾ ਨਾਲ ਕੋਈ ਵਿਰਲਾ ਬੰਦਾ ਗਿਆਨ ਦ੍ਰਿਸ਼ਟੀ ਨਾਲ ਦੇਖਦਾ, ਕਿਉਂਕਿ ਆਹ ਪ੍ਰਤੱਖ ਦ੍ਰਿਸ਼ਟੀ ਨਾਲ ਤਾਂ ਦੇਖਿਆ ਨਹੀਂ ਜਾਂਦਾ। ਕਈ ਲੋਕ ਕਹਿੰਦੇ ਨੇ ਦਿਖਾਓ ਰੱਬ ਕਿੱਥੇ ਆ, ਆਹ ਕਿੱਥੇ ਦਿਖਾਓ, ਕਿਵੇਂ ਦਿਖਾਈਏ। ਅੱਖਾਂ ਲਿਆ, ਇਹ ਜਿਹੜੀਆਂ ਅੱਖਾਂ ਨੇ ਇਹਨਾਂ ਨਾਲ ਨਹੀਂ ਦੇਖ ਹੁੰਦਾ, ਉਹ ਗਿਆਨ ਦ੍ਰਿਸ਼ਟੀ ਲੈ ਕੇ ਆ, ਫਿਰ ਤੈਨੂੰ ਦਿਖਾ ਦਿੰਦੇ ਹਾਂ, ਫਿਰ ਤਾਂ ਤੈਨੂੰ ਆਪ ਹੀ ਦਿਖ ਜਾਣਾ, ਕਿਉਂਕਿ ਜਿਹਨਾਂ ਅੱਖਾਂ ਨਾਲ ਪਰਮਾਤਮਾ ਦਿਖਦਾ ਉਹ ਅੱਖਾਂ ਬੰਦੇ ਦੇ ਅੰਦਰ ਹੈ ਨਹੀਂ, ਪਰ ਉਹ ਗੁਰੂ ਦੀ ਕਿਰਪਾ ਹੋਵੇ ਤਾਂ ਖੁੱਲਦੀਆਂ ਉਹ। ਮੇਰਾ ਪ੍ਰਭ ਅਤ ਉੱਚੋ ਉੱਚਾ ਕਰ ਕਿਰਪਾ ਆਪ ਮਿਲਾ ਬਣਿਆ, ਮੇਰਾ ਵਾਹਿਗੁਰੂ ਪਰਮਾਤਮਾ ਬਹੁਤ ਹੀ ਉੱਚਿਆਂ ਤੋਂ ਵੀ ਉੱਚਾ, ਇੰਨਾ ਜ਼ਿਆਦਾ ਉੱਚਾ ਕਿ ਉੱਥੇ ਆਪਣੀ ਪਹੁੰਚ ਹੀ ਨਹੀਂ ਹੈ, ਉਹਨੂੰ ਮਿਲੀਏ ਕਿਵੇਂ ਜੀ। ਕਹਿੰਦੇ ਇਹ ਤਾਂ ਆਪ ਹੀ ਕਿਰਪਾ ਕਰਕੇ ਸੇਵਕਾਂ ਨੂੰ ਆਪਣੇ ਨਾਲ ਉਹ ਆਪ ਹੀ ਮਿਲਾ ਲੈਂਦਾ, ਇਹ ਤਾਂ ਉਹਦੀ ਹੀ ਮਿਹਰ ਹੋ ਜਾਏ, ਵਾਹਿਗੁਰੂ ਹੀ ਕਿਰਪਾ ਕਰਕੇ ਮਿਲਾ ਲੈਂਦਾ ਸੇਵਕਾਂ ਨੂੰ। ਮਾਇਆ ਮੋਹੇ ਇਹੋ ਜੱਗ ਸੁੱਤਾ, ਨਾਮ ਵਿਸਾਰ ਅੰਤ ਵਿਗੁੱਤਾ, ਇਹ ਸਾਰਾ ਜਗਤ ਮਾਇਆ ਦੇ ਮੋਹ ਵਿੱਚ ਸੁੱਤਾ ਪਿਆ, ਮਾਇਆ ਦੀ ਖੁਮਾਰੀ ਚੜ੍ਹੀ ਹੋਈ ਹੈ, ਖਿੱਚ ਖਿੱਚ ਕੇ ਠਾਉਣੇ ਨਹੀਂ ਉੱਠਦਾ, ਇੰਨੀ ਗੂੜੀ ਨੀਂਦ ਜੇ ਕਹਿ ਵੀ ਦਈਏ ਤਾਂ ਵੀ ਹੱਥ ਛੱਡਦਾ, ਕਿਉਂ ਕੋਈ ਨਹੀਂ ਫੇਰ ਦੇਖਾਂਗੇ ਫੇਰ ਕਰ ਲਾਂਗੇ। ਨਾਮ ਨੂੰ ਭੁਲਾਉਣ ਕਰਕੇ ਅੰਤ ਨੂੰ ਫਿਰ ਖਰਾਬ ਹੁੰਦਾ, ਫਿਰ ਪਛਤਾਉਂਦਾ, ਫਿਰ ਰੋਂਦਾ, ਹੁਣ ਕੱਢ ਲਓ, ਹੁਣ ਨਹੀਂ ਕੱਢ ਸਕਦੇ, ਸਮਾਂ ਲੰਘ ਗਿਆ। ਹੁਣ ਜਦੋਂ ਰੌਲਾ ਪਾਉਂਦੇ ਸੀ ਉਦੋਂ ਸੁਣੀ ਨਹੀਂ ਗੱਲ, ਉਦੋਂ ਨਿਆਣਿਆਂ ਵਾਂਗੂ ਸਭ ਕੁਝ ਟਾਲ ਛੱਡਿਆ, ਜਦੋਂ ਹੁਣ ਮੌਕਾ ਆਇਆ ਫਿਰ ਬਾਅਦ ਵਿੱਚ ਪਛਤਾਵਾ ਹੁੰਦਾ। ਜਿਸ ਤੇ ਸੁੱਤਾ ਸੋ ਜਾ ਗਾਏ ਗੁਰਮਤਿ ਸੋਝੀ ਪਾਵਣਿਆ, ਹੁਣ ਜਿਸ ਵਾਹਿਗੁਰੂ ਦੇ ਸੰਕਲਪ ਨਾਲ ਜੀਵ ਮੋਹ ਅਤੇ ਅਵਿਦਿਆ ਦੀ ਨੀਂਦ ਸੁੱਤਾ ਪਿਆ, ਸਮਾਇਆ ਤਾਂ ਉਹਨੇ ਆਪ ਹੀ ਹੈ, ਅਗਿਆਨ ਦੇ ਦੁਆਰਾ ਸਵਾ ਦਿੱਤਾ ਹੈ। ਸੋ ਜੇਕਰ ਉਹ ਕਹਿੰਦੇ ਨੇ ਵਾਹਿਗੁਰੂ ਜਗਾਵੇ ਤਾਂ ਹੀ ਉਹ ਜੀਵ ਜਿਹੜਾ ਨਾ ਜਾਗਦਾ ਹੈ, ਅਗਿਆਨੈ ਲਾਏ ਸਵਾਲਿਆ ਗੁਰ ਗਿਆਨੈ ਲਾਏ ਜਗਾਵੇ ਗੋ। ਮਹਾਰਾਜ ਕਹਿੰਦੇ ਅਗਿਆਨ ਨਾਲ ਸਮਾਇਆ ਇਹਨੂੰ ਅਤੇ ਗਿਆਨ ਨਾਲ ਹੁਣ ਗੁਰੂ ਨੇ ਜਗਾਉਣਾ। ਇਹ ਜੀਵ ਜਿਹੜਾ ਗੁਰਾਂ ਦੀ ਸਿੱਖਿਆ ਲੈ ਕੇ ਗਿਆਤ ਪਾਉਂਦਾ, ਸੋਝੀ ਕਰਦਾ, ਸੰਗਤ ਵਿੱਚ ਆ ਕੇ ਬਹਿੰਦਾ, ਅੱਖਾਂ ਖੋਲ੍ਹ ਕੇ ਸਵੇਰੇ ਉੱਠਿਆ, ਨਹਾਤਾ ਧੋਤਾ, ਕੱਪੜੇ ਪਾਏ, ਗੁਰੂ ਦੇ ਦਰ 'ਤੇ ਆਇਆ, ਪਰ ਸੁੱਤਾ ਹੈ ਹਲੇ। ਕਹਿੰਦਾ ਮੇਰੀਆਂ ਅੱਖਾਂ ਖੁੱਲ੍ਹੀਆਂ ਨੇ, ਮਹਾਰਾਜ ਕਹਿੰਦੇ ਇਹ ਅੱਖਾਂ ਤਾਂ ਖੁੱਲ੍ਹੀਆਂ ਨੇ, ਅੰਦਰਲੀਆਂ ਨਹੀਂ ਖੁੱਲ੍ਹੀਆਂ, ਮਨ ਨੂੰ ਤਾਂ ਜਗਾ। ਮਨ ਨੂੰ ਫਿਰ ਉਪਦੇਸ਼ ਦੇ ਕੇ ਜਗਾਇਆ ਜਾਂਦਾ, ਉੱਠੋ ਬਈ ਉੱਠੋ ਬਈ। ਕਹਿੰਦੇ ਸ਼ੁਕਰ ਹੈ ਚੌਥੇ ਪਾਤਸ਼ਾਹ, ਕਹਿੰਦੇ ਮੇਰਾ ਮਨ ਆਲਸੀਆ ਉਹ ਉਲਾਨਾ, ਕਹਿੰਦੇ ਸ਼ੁਕਰ ਹੈ ਮੇਰੇ ਆਲਸੀ ਮਨ ਨੇ ਮਾੜੀ ਜਿਹੀ ਅੱਖ ਖੋਲ੍ਹੀ, ਉਹ ਉਲਾਨਾ, ਸ਼ੁਕਰ ਹੈ ਥੋੜ੍ਹੀ ਜਿਹੀ ਅੱਖ ਖੋਲ੍ਹੀ ਇਹਨੇ,
ਸ਼ੁਕਰ ਹੈ ਸੰਗਤ ਚ ਆਇਆ, ਮਾੜੀ ਜੀ ਕੋਈ ਸੋਝੀ ਪੈਣ ਲੱਗੀ ਹੈ ਇਹਨੂੰ। ਅਪਿਓ ਪੀਐ ਸੋ ਭਰਮ ਗਵਾਏ, ਗੁਰ ਪ੍ਰਸਾਦ ਮੁਕਤ ਗਤ ਪਾਏ। ਜੋ ਨਾਮ ਅੰਮ੍ਰਿਤ ਨੂੰ ਪੀਂਦਾ ਉਹ ਭਰਮ ਨੂੰ ਗਵਾ ਦਿੰਦਾ ਆਪਣੇ ਨੂੰ, ਅਤੇ ਉਹ ਗੁਰਾਂ ਦੀ ਕਿਰਪਾ ਨਾਲ ਮੁਕਤੀ ਦੀ ਪ੍ਰਾਪਤੀ ਕਰ ਲੈਂਦਾ। ਨਾਮ ਅੰਮ੍ਰਿਤ ਨੂੰ ਪਹਿਲਾਂ ਪੀਂਦਾ, ਫਿਰ ਉਹਦੇ ਭਰਮ ਦੂਰ ਹੁੰਦੇ ਨੇ। ਭਗਤੀ ਰਾਤਾ ਸਦਾ ਬੈਰਾਗੀ, ਆਪ ਮਾਰ ਮਿਲਾਵਣਿਆ। ਜੋ ਸਦਾ ਵਿਰਾਗਵਾਨ ਹੋ ਕੇ ਭਗਤੀ ਵਿੱਚ ਰੰਗਿਆ ਰਹਿੰਦਾ, ਉਹਨੇ ਜਿਹੜਾ ਆਪਾ ਭਾਅ ਸੀ, ਮਨ ਦੇ ਅੰਦਰ ਹੰਕਾਰ ਸੀ, ਇਹਨੂੰ ਖਤਮ ਕਰ ਲਿਆ, ਇਹਨੂੰ ਮਾਰ ਕੇ ਆਪਣੇ ਆਪ ਨੂੰ ਵਾਹਿਗੁਰੂ ਦੇ ਨਾਲ ਮਿਲਾ ਲਿਆ, ਅਤੇ ਨਿਸ਼ਚੇ ਕਰ ਲਿਆ ਮਨ ਦੇ ਅੰਦਰ ਉਹਨੇ ਕੀ ਚੀਜ਼ ਨਿਸ਼ਚੇ ਕੀਤੀ ਹੈ, ਭਾਈ ਸਾਰਾ ਕੁਛ ਤਾਂ ਵਾਹਿਗੁਰੂ ਕਰਦਾ, ਹੁਣ ਆ ਗਿਆ, ਪਤਾ ਲੱਗ ਗਿਆ ਤੈਨੂੰ ਭਾਈ। ਕਹਿੰਦੇ ਹਾਂ ਮਹਾਰਾਜ, ਪਹਿਲਾਂ ਤਾਂ ਸੋਚਦੇ ਮੈਂ ਹੀ ਕਰਦਾ, ਪਹਿਲਾਂ ਮੇਰੇ ਅੰਦਰ ਮੈਂ ਸੀ, ਜਦ ਹੁਣ ਗਿਆਨ ਹੋਇਆ ਪਤਾ ਲੱਗਿਆ ਤੇ ਤੁਸੀਂ ਕਰਦੇ ਹੋ ਸਾਰਾ ਕੁਛ। ਆਪੋ ਪਾਏ ਤੰਦਹਿ ਲਾਏ, ਲੱਖ ਚੌਰਾਸੀ ਰਿਜਕ ਆਪ ਅਪੜਾਏ। ਉਹ ਵਾਹਿਗੁਰੂ ਆਪੇ ਜੀਵਾਂ ਨੂੰ ਪੈਦਾ ਕਰਦਾ, ਆਪ ਹੀ ਧੰਦਿਆਂ ਚ ਲਾਉਣ ਵਾਲਾ, ਅਤੇ ਆਪ ਹੀ 84 ਲੱਖ ਜੀਵਾਂ ਨੂੰ ਰਿਜਕ ਪਹੁੰਚਾਉਂਦਾ ਹੈ। ਉਹਨੂੰ ਇਸ ਕਰਕੇ ਔਖਾ ਨਹੀਂ ਹੈ ਕਿਉਂਕਿ ਸਰਬ ਵਿਆਪਕ ਹੈ, ਉਹਦੇ ਲਈ ਕੀ ਔਖਾ। ਹੋਰ ਬੰਦਾ ਨਹੀਂ ਪਹੁੰਚਾ ਸਕਦਾ ਥਾਂ ਥਾਂ ਰਿਜਕ। ਨਾਨਕ ਨਾਮ ਤੇ ਆਏ ਸੱਚ ਰਾਤੇ, ਜੋ ਤਿਸ ਭਾਵੈ ਸੋ ਕਾਰ ਕਰਾਵਣਿਆ। ਮਹਾਰਾਜ ਤੀਜੇ ਪਾਤਸ਼ਾਹ ਫਰਮਾਉਂਦੇ ਨੇ, ਜੋ ਕਾਰ ਉਹ ਪਰਮੇਸ਼ੁਰ ਨੂੰ ਪਾਉਂਦੀ ਹੈ ਉਹੀ ਜੀਵਾਂ ਤੋਂ ਕਰਾਉਂਦਾ। ਇਹ ਨਿਸ਼ਚੇ ਕਰਕੇ ਜੋ ਨਾਮ ਨੂੰ ਧਿਆਉਂਦੇ ਨੇ ਉਹ ਸੱਚ ਸਰੂਪ ਵਿੱਚ ਰੰਗੇ ਰਹਿੰਦੇ ਨੇ। ਇਹ ਨਿਸ਼ਚਾ ਕਰਕੇ ਚੱਲਣਾ ਕਿ ਜੋ ਕਰਾਉਂਦਾ ਸੋ ਮੈਂ ਕਰਦਾ। ਇਹ ਗੱਲ ਤਾਂ ਹੈ ਕੁਛ ਹੋਰ ਢੰਗ ਦੀ, ਭਗਤੀ ਦੀ ਗੱਲ ਹੈ, ਪਰ ਗਲਤ ਬੰਦੇ ਨੂੰ ਆਪਣੇ ਪਾਸੇ ਲਾ ਲੈਂਦੇ। ਦੇਖੋ ਰੱਬ ਸਾਨੂੰ ਕਰਾਉਂਦਾ, ਤੁਹਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਤੁਸੀਂ ਐਵੇਂ ਪੰਗਤੀ ਆਪਦੇ ਨਾਲ ਜੋੜੀ ਜਾਂਦੇ ਹੋ। ਗੱਲ ਤਾਂ ਇਹ ਸੰਗਤ ਦੀ ਚੱਲ ਰਹੀ ਹੈ, ਖਾਣ ਪੀਣ ਵਾਲੇ ਉਹ ਆਪਣੇ ਵੱਲ ਹੀ ਲਾਈ ਜਾਂਦੇ। ਦੇਖੋ ਜੀ, ਰੱਬ ਨੇ ਸਾਨੂੰ ਇੱਧਰ ਲਾਇਆ, ਬਾਣੀ 'ਚ ਲਿਖਿਆ, ਜਿਹੜਾ ਸਾਡੀ ਕਲਾਸ 'ਚ ਦਾਖਲਾ ਹੀ ਨਹੀਂ ਲਿਆ ਹੈ ਉਹਦੇ 'ਤੇ ਪੰਗਤੀ ਲਾਗੂ ਨਹੀਂ ਹੁੰਦੀ, ਤੂੰ ਪਰੇ ਰਹਿ। ਇਹ ਤਾਂ ਸੰਗਤ ਦੀ ਗੱਲ ਕਰਦੇ ਹਾਂ ਅਸੀਂ, ਭਗਤੀ ਵਾਲਿਆਂ ਦੀ ਗੱਲ ਕਰਦੇ ਹਾਂ ਅਸੀਂ। ਇਹ ਖਾਮ ਖਾਈ ਵਿੱਚ ਆਪਣੇ 'ਤੇ ਜੋੜਦਾ। ਮਾਝ ਮਹੱਲਾ ਤੀਜਾ, ਅੰਦਰ ਹੀਰਾ ਲਾਲ ਬਣਾਇਆ। ਗੁਰ ਕੈ ਸ਼ਬਦ ਪਰਖ ਪਰਖਾਇਆ। ਹੀਰੇ ਵਾਂਗੂ ਜਿਹੜਾ ਸ਼ੁੱਧ ਲਾਲ ਪਿਆਰਾ ਪਰਮਾਤਮਾ ਨਾ, ਉਹ ਪਿਆਰੇ ਵਾਹਿਗੁਰੂ ਨੇ ਅੰਤਹਿਕਰਨ ਦੇ ਅੰਦਰ ਆਪਣਾ ਟਿਕਾਣਾ ਬਣਾਇਆ ਹੋਇਆ। ਅੰਦਰ ਕਿਣਕਾ ਕ ਮਾਤਰ ਪ੍ਰਕਾਸ਼, ਹੀਰੇ ਲਾਲਾਂ ਦੀ ਨਿਆਈ ਕਹਿੰਦੇ ਅਮੋਲਕ ਵਾਹਿਗੁਰੂ ਨੇ ਅੰਤਸ਼ਕਰਨ ਦੇ ਅੰਦਰ ਹੀ ਟਿਕਾਣਾ ਬਣਾਇਆ ਹੋਇਆ, ਪਰ ਕਹਿੰਦੇ ਉਹ ਪਤਾ ਨਹੀਂ ਲੱਗਦਾ ਅੰਦਰ। ਫਿਰ ਗੁਰਾਂ ਦੇ ਸ਼ਬਦ ਕਰਕੇ ਉੱਤਮ ਜਗਿਆਸੂ ਉਹਦੀ ਪਰਖ ਦੇ ਵਿੱਚ, ਉਹ ਪਰਖਣੇ ਵਿੱਚ ਆਇਆ, ਪਰਖ ਦੇ ਪਰਖਣੇ ਵਿੱਚ ਆ ਗਿਆ, ਕਿਉਂਕਿ ਪਰਖ ਪਰਖਾਇਆ, ਅੰਦਰ ਹੀਰਾ ਲਾਲ ਬਣਾਇਆ। ਅੰਦਰ ਜਿਹੜਾ ਹੀਰਾ ਸੀ ਲਾਲ ਸੀ, ਸ਼ੁੱਧ ਸੀ, ਪਿਆਰਾ ਪਰਮਾਤਮਾ, ਉਹ ਹੈ ਤਾਂ ਅੰਦਰ ਹੀ ਟਿਕਾਣਾ ਬਣਾ ਕੇ ਬੈਠਾ, ਪਰ ਮਨੁੱਖ ਨੂੰ ਨਹੀਂ ਸਮਝ ਲੱਗਦੀ ਇਸ ਗੱਲ ਦੀ। ਮਨੁੱਖ ਨੂੰ ਫਿਰ ਸਤਿਗੁਰੂ ਜੀ ਸਮਝਾਉਂਦੇ ਗਿਆਨ ਦੁਆਰਾ। ਜਿਨ ਸੱਚ ਪੱਲੈ ਸੱਚ ਵਖਾਣ ਹੈ, ਸੱਚ ਕਸਵੱਟੀ ਲਾਵਣਿਆ। ਜਿਨ੍ਹਾਂ ਦੇ ਬੁੱਧੀ ਰੂਪ ਪੱਲੇ 'ਚ ਸੱਚ ਨਾਮ ਹੈ, ਉਹ ਸੱਚ ਨੂੰ ਹੀ ਕਥਨ ਕਰਦੇ ਨੇ, ਅਤੇ ਆਪਣੇ ਆਪ ਨੂੰ ਸੱਚੀ ਭਗਤੀ ਔਰ ਕਸਵੱਟੀ ਦੇ ਉੱਤੇ ਲਾਉਂਦੇ ਨੇ। ਕਸਵੱਟੀ ਹੁੰਦੀ ਤਤੀਖਿਆ ਦੇ ਉੱਤੇ ਲਾਉਣਾ, ਭੁੱਖ 'ਤੇ ਸਹਾਰਨੀ, ਗਰਮੀ ਸਰਦੀ ਸਹਾਰ ਲੈਣੀ, ਇਤਿਆਦਿਕ ਕਰਮਾਂ ਨੂੰ ਸਹਾਰਦੇ ਨੇ, ਕਸਵੱਟੀ 'ਤੇ ਲਾਲਾ ਦੇਖਦੇ ਨੇ। ਓ ਵਾਰੀ ਜੀਉ ਵਾਰੀ, ਗੁਰ ਕੀ ਬਾਣੀ ਮਨ ਵਸਾਵਣਿਆ। ਮੈਂ ਮਨ ਬਾਣੀ ਸਰੀਰ ਕਰਕੇ ਹੀ ਬਸ ਉਹਨਾਂ ਤੋਂ ਕੁਰਬਾਨ ਜਾਵਾਂ ਜਿਨ੍ਹਾਂ ਨੇ ਗੁਰਾਂ ਦੀ ਬਾਣੀ ਨੂੰ ਮਨ ਦੇ ਅੰਦਰ ਵਸਾ ਲਿਆ ਹੈ, ਵਸਾ ਕੇ ਚੱਲੇ ਨੇ, ਉਹਨਾਂ ਨੇ ਅੰਦਰ ਵਸਾ ਲਿਆ ਹੈ, ਕਿਉਂਕਿ ਉਹਨਾਂ ਨੇ ਅੰਦਰ ਵਸਾ ਕੇ ਫੇਰ ਜਾਣਾ ਕੀਤਾ ਹੈ। ਅੰਜਨ ਮਾਹੇ ਨਿਰੰਜਨ ਪਾਇਆ, ਜੋਤੀ ਜੋਤ ਮਿਲਾਵਣਿਆ ਰਹਾਓ। ਉਹਨਾਂ ਨੇ ਅੰਜਨ ਹੁੰਦਾ ਮਾਇਆ ਵਿੱਚ ਰਹਿ ਕੇ, ਮਾਇਆ ਅੰਜਨ ਨਾਮ ਸੁਰਮੇ ਦਾ, ਸੁਰਮਾ ਕਾਲਾ ਹੁੰਦਾ, ਅਤੇ ਕਾਲਖ ਤੋਂ ਲਈ ਮਾਇਆ। ਅੰਜਨ ਕਾਲੀ ਮਾਇਆ ਵਿੱਚ ਰਹਿ ਕੇ, ਨਿਰ ਅੰਜਨ ਜਿਹੜੀ ਹੁੰਦੀ ਮਾਇਆ ਮੈਲ ਤੋਂ ਰਹਿਤ ਪਰਮੇਸ਼ਰ ਨੂੰ ਪਾਇਆ। ਉਹਨਾਂ ਦੀ ਜੋਤ ਨੂੰ ਜੋਤੀ ਸਰੂਪ ਪਰਮਾਤਮਾ ਨੇ ਆਪਣੇ ਨਾਲ ਮਿਲਾ ਲਿਆ, ਸਦਾ ਹੀ ਸੁਖੀ ਹੋ ਗਿਆ, ਜੰਜਾਲਾਂ ਚੋਂ ਕੱਢ ਲਿਆ, ਸਦਾ ਵਾਸਤੇ ਸੁੱਖ ਦੀ ਨੀਂਦ ਸੌਂ ਗਿਆ, ਹੁਣ ਨਹੀਂ ਉੱਠਣਾ, ਸ਼ਾਂਤੀ ਰੂਪ ਨੀਂਦ ਸੌਂ ਗਿਆ, ਵਿਸ਼ਰਾਮ ਦੇ ਕੇ ਫਰਮਾਉਂਦੇ ਨੇ।
इस काया अंदर बहुत पसारा, नाम निरंजन अत अगमा पारा। ये शरीर दे अंदर बहुत ही शुभ गुणा का खजाना भी है, अंदर पसारा बड़ा। जिहदा नाम निरंजन है ना, ते सारिया तो जिहड़ा वड्डा खौफ तो रहत है, पारावार तो रहत है, वह वाहिगुरु भी इसे शरीर दे विच ही आ, बाहर नहीं कितने लभना पैंदा उन्हूं। पर वह मिलता किवें? महाराज सतगुरु फरमाउंदे ने, गुरमुख होवै सोई पाए आपे बख्श मिला बनिया। जिहड़ा गुरमुख हुंदा वह वाहिगुरु नूं प्राप्त कर लैंदा, वह आप ही गुरमुखां नूं बख्श के अपने नाल मिला लैंदा। मेरा ठाकुर सच दृढ़ाए, गुर प्रसादी सच चित लाए। मेरा स्वामी परमात्मा मालक है ना जिहड़ा, वह जिन्हां नूं सच नाम दृढ़ करा दिंदा, मन दे अंदर नाम पक्का हो जांदा, वह गुरु की कृपा करके सच सरूप विच चित लाउणा शुरू कर दिंदा। वाहिगुरु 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 वह कदे बंद ही नहीं करता सिमरन करना, क्योंकि सिमरन ही मूल रूप सब तो वड्डा आनंद है। सचो सच वरतै सभनी थाई, सचे सच समावणिया। उन्हां दी निगाह विच सारियां जगह उपर सच ही सच वरत रहा, वह सच्चे गुरमुख सच विच ही समा जांदे ने। वे प्रवाह हो सच मेरा प्यारा, किल विख अवगण काटण हारा। मेरा प्यारा सच्चा वाहिगुरु बेप्रवाह है बड़ा, किसी की परवाह नहीं है उन्हें, क्यों तो वह समझते ही कुछ नहीं किसी, क्योंकि है ही कुछ नहीं बंदा। बंदा अपने आप में बहुत कुछ समझदा, तो परमात्मा कहना तू है ही कुछ नहीं, कनैक्शन तो मेरे हाथ च, जो जी करे कट दें तेरा। सारिया पापा ते अवगुणा के कट्ट वाला वाहिगुरु ही है, किल विख अवगण काटण हारा। प्रेम प्रीत सदा त्याई है, भै पाए भगत दृढ़ा बनया। प्रेमिया विच जिहदी प्रीती है उहनू सदा ही ध्यौणा करिए, मन करके प्रेम तन करके प्रीती धार के बाणी द्वारा उहनू सदा ही ध्यौणा करिए, ते होरना दे मन नू भी वाहिगुरु दे डर अते प्रेमा भगती विच दृढ़ करना चाहीदा। तेरी भगत सच्ची जे सच्चे पावै, आपे दे न पछो तावै। हे वाहिगुरु, जे आप जी नू पा जावे ਤਾਂ ਤੇਰੀ ਭਗਤੀ ਕੀਤੀ ਹੋਈ ਸੱਚੀ ਹੈ ਭਾਵ ਸਫਲ ਹੀ ਹੈ, ਜੇ ਭਾ ਜਾਵੇ ਤਾਂ, ਜੇ ਨਾ ਭਾਈ ਤਾਂ ਫਿਰ ਸਫਲ ਹੀ ਨਹੀਂ ਹੋਣੀ ਭਗਤੀ ਆਪਣੀ। ਬੇਨਤੀਆਂ ਕਰੋ ਸਾਡਾ ਮਹਾਰਾਜ, ਗਰੀਬਾਂ ਦਾ ਤਾਂ ਇੰਨਾ ਕੀ ਆ ਵੀ ਅਸੀਂ ਮਾੜਾ ਮੋਟਾ ਹੀ ਕਰ ਜਾਂਦੇ ਹਾਂ, ਇੰਨਾ ਕੀ ਪ੍ਰਵਾਨ ਕਰ ਲਿਓ, ਜੇ ਅਸੀਂ ਬਾਹਲੇ ਵੱਡੇ ਨਹੀਂ ਹੈਗੇ। ਮਹਾਰਾਜ ਜਦੋਂ ਦੇਖਦੇ ਵੀ ਨਿਮਰਤਾ ਨਾਲ ਬੋਲਦਾ ਵਿਚਾਰਾ ਗਰੀਬ ਜਿਹਾ, ਫਿਰ ਪ੍ਰਵਾਨ ਵੀ ਕਰ ਲੈਂਦੇ ਨੇ। ਜਿਹੜੇ ਹੋਮੇ ਕਰਕੇ ਕਰਦੇ ਨੇ ਕਮਾਈ, ਉਹਨਾਂ ਦੀ ਸਫਲ ਹੀ ਨਹੀਂ ਹੁੰਦੀ, ਉਲਟਾ। ਜਿਹਨੂੰ ਆਪ ਭਗਤੀ ਕਰ ਨਹੀਂ ਦਿੰਦਾ ਉਹ ਫਿਰ ਪਛਤਾਉਂਦਾ ਨਹੀਂ ਹੈ, ਕਿਉਂਕਿ ਪਰਮਾਤਮਾ ਆਪ ਹੀ ਭਗਤੀ ਕਰਨ ਲਾ ਦਿੰਦਾ ਜੀਵਾਂ ਨੂੰ, ਉਹਦਾ ਪਛਤਾਵਾ ਖਤਮ ਹੋ ਜਾਂਦਾ। ਸਭਨਾ ਜੀਆਂ ਕਾ ਇੱਕੋ ਦਾਤਾ, ਸਭ ਦੇ ਮਾਰ ਜੀਵਾ ਬਣਿਆ। ਕਿਉਂਕਿ ਸਾਰਿਆਂ ਜੀਆਂ ਦਾ ਇੱਕ ਤੂੰ ਹੀ ਦਾਤਾ ਹੈ, ਜਿਹਨੇ ਗੁਰਸ਼ਬਦ ਦੁਆਰਾ ਆਪਣੇ ਨੇ ਸ਼ਬਦੇ ਤੋਂ ਭਾਵ ਸੰਸਾਰ ਵੱਲੋਂ ਮਾਰਿਆ, ਉਹਨਾਂ ਨੂੰ ਤੂੰ ਆਪਣੀ ਤਰਫ ਜਿਉਂਦਾ ਕਰ ਲੈਂਦਾ, ਦੂਜੇ ਪਾਸਿਓਂ ਮਾਰ ਦਿੰਦਾ। ਦੁਨੀਆ ਕਹਿੰਦੀ ਇਹਨੂੰ ਕੀ ਹੋ ਗਿਆ, ਤਾਂ ਬਦਲ ਗਿਆ, ਹੁਣ ਤਾਂ ਗੱਲਾਂ ਹੀ ਨਹੀਂ ਕਰਦਾ, ਹੁਣ ਤਾਂ ਆਹ ਨਹੀਂ ਕਰਦਾ, ਹੁਣ ਕਹਿੰਦੇ ਇਹ ਤਾਂ ਹੋਰ ਹੀ ਕੁਛ ਬਣ ਗਿਆ, ਸਾਧ ਜਿਹਾ ਹੀ ਬਣ ਗਿਆ। ਬਸ ਦੁਨੀਆ ਵੱਲੋਂ ਤਾਂ ਖਤਮ ਹੋ ਗਿਆ, ਪਰਮਾਤਮਾ ਵੱਲ ਜਿਉਂਦਾ ਹੋ ਗਿਆ। ਉਹਦੇ ਸੰਗੀ ਸਾਥੀ ਜਿਹੜੇ ਪਹਿਲਾਂ ਹੋਰ ਜੇ ਸੀਗੇ, ਉਹਨਾਂ ਨੂੰ ਛੱਡ ਕੇ ਹੁਣ ਗੁਰਮੁਖਾਂ ਦੀ ਸੰਗਤ ਕਰਦਾ, ਰੱਬ ਦੇ ਬੰਦਿਆਂ ਦੀ ਸੰਗਤ ਕਰਦਾ। ਹਰ ਤੁਧ ਬਾਜੋ ਮੈਂ ਕੋਈ ਨਾਹੀਂ, ਹਰ ਤੁਧ ਹੈ ਸੇਵੀ ਤੈ ਤੁਧ ਸਾਲਾਹੀ। ਇਹ ਵਾਹਿਗੁਰੂ, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ, ਇਸ ਲਈ ਹੇ ਵਾਹਿਗੁਰੂ ਮੈਂ ਤੁਹਾਨੂੰ ਹੀ ਸੇਵਦਾ, ਤੁਹਾਡੀ ਸੇਵਾ ਕਰਦਾ, ਤੁਹਾਨੂੰ ਹੀ ਸਦਾ ਸਲਾਹੁੰਦਾ ਰਹਿੰਦਾ ਬੈਠ ਕੇ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦਾ। ਆਪੇ ਮੇਲ ਲੈ ਹੋ ਪ੍ਰਭ ਸਾਚੇ, ਪੂਰੇ ਕਰਮ ਤੂੰ ਪਾਵਣਿਆ। ਹੇ ਸੱਚੇ ਵਾਹਿਗੁਰੂ, ਆਪ ਹੀ ਕਿਰਪਾ ਕਰਕੇ ਤੁਸੀਂ ਮੈਨੂੰ ਆਪਣੇ ਨਾਲ ਮਿਲਾ ਲਓ ਜੀ, ਪੂਰੀਆਂ ਕਰਮਾਂ ਵਾਲਿਆਂ ਨੇ ਤੈਨੂੰ ਪ੍ਰਾਪਤ ਕੀਤਾ, ਮੇਰੇ ਤੇ ਵੀ ਕਿਰਪਾ ਕਰੋ। ਮੈਂ ਦੇਖੋ ਬਿਲਕੁਲ ਗਰੀਬ ਜਿਹਾ ਹਾਂ, ਨਿਮਾਣਾ ਜਿਹਾ, ਨਿਤਾਣਾ ਜਿਹਾ, ਕੋਈ ਸੇਵਾ ਤਾਂ ਨਹੀਂ ਹੈ ਸਾਡੀ। ਰਾਜੇ ਦੇ ਦਰ ਤੇ ਜੇ ਕੋਈ ਚਲਿਆ ਜਾਵੇ, ਬੇਨਤੀਆਂ ਕਰੇ, ਰਾਜਾ ਖੁਸ਼ ਹੋ ਜਾਏ, ਝੋਲੀਆਂ ਭਰ ਦਿੰਦਾ। ਇਸੇ ਤਰ੍ਹਾਂ ਅਕਾਲ ਪੁਰਖ ਦੇ ਦਰ ਤੇ ਜਾਣਾ ਹੈ, ਦਰ ਤੇ ਬੈਠਣਾ ਹੈ, ਬੇਨਤੀ ਕਰਨੀ। ਤੁਸੀਂ ਤਿੰਨਾਂ ਲੋਕਾਂ ਦੇ ਮਾਲਕ ਹੋ, ਤੁਹਾਡੇ ਹੱਥ ਵਿੱਚ ਹੈ ਸਾਰਾ ਕੁਛ। ਸਾਡੇ ਵਰਗੇ ਗਰੀਬਾਂ ਨੂੰ ਵੀ ਬਖਸ਼ ਲਓ, ਅਸੀਂ ਤੇਰੇ ਦਰ ਤੇ ਆਏ। ਪਰ ਇਹ ਖੁਸ਼ ਹੋ ਜਾਂਦੇ ਨੇ ਕਿ ਵੀ ਦਰ ਤੇ ਤਾਂ ਆਇਆ ਹੈ ਨਾ,
ਹੋਰ ਤਾਂ ਆਏ ਨਹੀਂ ਉੱਠ ਕੇ। ਜੇ ਦਰ 'ਤੇ ਨਹੀਂ ਆਏ ਤਾਂ ਫਿਰ ਬਖਸ਼ਿਸ਼ ਕਿਵੇਂ ਹੋਣੀ? ਬਖਸ਼ਿਸ਼ ਤਾਂ ਇੱਥੇ ਹੋਣੀ ਸੀ ਦਰ 'ਤੇ। ਇਸ ਕਰਕੇ ਜਿਹੜਾ ਫਿਰ ਦਰ 'ਤੇ ਆਇਆ ਉਹਨੂੰ ਨਾਲ ਮਿਲਾ ਲੈਂਦਾ, ਆ ਜਾ ਬਈ ਤੂੰ ਆ ਜਾ, ਫਿਰ ਤੂੰ ਆਇਆ ਤਾਂ ਹੈ ਨਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਪੂਰਿਆਂ ਭਾਗਾਂ ਵਾਲਿਆਂ ਨੂੰ ਨਾਲ ਮਿਲਾ ਲੈਂਦਾ। ਮੈਂ ਹੋਰ ਨਾ ਕੋਈ ਤੁਦੈ ਜਿਹਾ, ਤੇਰੀ ਨਦਰੀ ਸੀ ਜਸ ਦੇਹਾ, ਤੁਹਾਡੇ ਵਰਗਾ ਮਹਾਰਾਜ ਮੈਨੂੰ ਹੋਰ ਨਹੀਂ ਕੋਈ ਦਿਖਦਾ। ਲਵੈ ਨਾ ਕੋਈ ਲਾਵਣਿਆ, ਦੂਜਾ ਕੋਈ ਤੁਹਾਡੇ ਬਰਾਬਰ ਹੈ ਹੀ ਨਹੀਂ। ਤਾਂ ਤੁਹਾਡੀ ਕਿਰਪਾ ਦ੍ਰਿਸ਼ਟੀ ਕਰਕੇ ਹੀ ਮੈਂ ਦੇਹੀ ਵਿੱਚ ਸੀਜਸ ਤੋਂ ਭਾਵ ਹੁੰਦਾ ਮੁਕਤ ਹੋ ਜਾਵਾਂਗਾ। ਸੀਜਸ ਹੁੰਦੀ ਕਲਿਆਣ ਹੋਣੀ, ਦੇਹੀ ਦੇ ਅੰਦਰ ਹੀ ਕਲਿਆਣ ਹੋ ਜਾਣੀ, ਤੁਹਾਡੀ ਕਿਰਪਾ ਹੋ ਜਾਣੀ ਮੇਰੇ 'ਤੇ, ਕਿਉਂਕਿ ਤੁਹਾਡੇ ਜਿੱਡਾ ਵੱਡਾ ਹੋਰ ਹੈ ਹੀ ਨਹੀਂ ਕੋਈ। ਮੈਨੂੰ ਸਮਝ ਲੱਗ ਗਈ ਹੈ ਐਵੇਂ ਮੈਂ ਇੱਧਰ ਉੱਧਰ ਕਿਉਂ ਜਾਵਾਂ, ਕਿਉਂ ਭਟਕਾਂ। ਆਂਦਿਨ ਸਾਰ ਸੰਭਾਲ ਹਰ ਰੱਖ ਹੈ, ਗੁਰਮੁਖ ਸਹਿਜ ਸਮਾਵਣਿਆ। ਇਹ ਵਾਹਿਗੁਰੂ ਤੂੰ ਰਾਤ ਦਿਨ ਸਾਰਿਆਂ ਦੀ ਸਾਂਭ ਸੰਭਾਲ ਕਰਦਾ ਹੈ। ਜਦ ਅਸੀਂ ਸੁੱਤੇ ਪਏ ਹੁੰਦੇ ਹਾਂ ਉਦੋਂ ਤੁਸੀਂ ਸਾਡੇ ਸਿਰ 'ਤੇ ਹੁੰਦੇ ਹੋ, ਜਾਂ ਜਾਗਦੇ ਹੁੰਦੇ ਤਾਂ ਤੁਸੀਂ ਸਾਡੇ ਨਾਲ ਹੁੰਦੇ ਹੋ। ਤੁਸੀਂ ਤਾਂ ਹਰ ਵਕਤ ਸਾਡੇ ਨਾਲ ਹੀ ਹੋ, ਸਾਡੀ ਸਾਂਭ ਸੰਭਾਲ ਕਰਦੇ ਹੋ, ਕਿਉਂਕਿ ਤੁਹਾਡੇ ਤਾਂ ਅਸੀਂ ਬੱਚੇ ਹਾਂ। ਮਾਂ ਬਾਪ ਨੂੰ ਫਿਕਰ ਹੁੰਦਾ ਬੱਚਿਆਂ ਦਾ, ਬੱਚਿਆਂ ਨੂੰ ਕੋਈ ਫਿਕਰ ਨਹੀਂ ਹੁੰਦਾ। ਰਾਤ ਨੂੰ ਸੁੱਤੇ ਪਏ ਆ, ਕੱਪੜਾ ਲੈ ਗਿਆ, ਮਾਂ ਨੇ ਆ ਕੇ ਕੱਪੜਾ ਦੇਣਾ, ਸੰਭਾਲ ਕਰਨੀ ਹੈ। ਕਦੇ ਨਿਆਣੇ ਬੈੱਡ ਤੋਂ ਟੇਢੇ ਹੋ ਕੇ ਪਏ ਹੁੰਦੇ, ਕਦੇ ਕਿੱਧਰੇ ਨੂੰ ਪਏ ਹੁੰਦੇ ਆ, ਕਦੇ ਰੋਟੀ ਦਾ ਫਿਕਰ ਨਿਆਣੇ ਨੂੰ ਨਹੀਂ ਹੈ। ਮਾਂ ਮਗਰ ਮਗਰ ਬੁਰਕੀਆਂ ਲਈ ਫਿਰਦੀਆਂ, ਰੋਟੀ ਖਾ ਲਾ, ਨਹੀਂ ਖਾਣੀ ਕਹਿੰਦਾ, ਦੁੱਧ ਪੀ ਲਾ, ਫਿਰ ਨਹੀਂ ਪੀਣਾ, ਚੰਗਾ ਨਿਆਣਾ ਤੂੰ। ਉਹ ਫਿਰ ਧੰਨ ਹੈ ਮਾਂ ਬਾਪ, ਇਸੇ ਤਰ੍ਹਾਂ ਪਰਮਾਤਮਾ ਧੰਨ ਹੈ। ਪਰਮਾਤਮਾ ਸਾਡੇ ਪਿੱਛੇ ਪਿੱਛੇ ਕਹਿੰਦੇ ਨੇ ਕਿ ਪਾਤਸ਼ਾਹ ਲਾਗੋ ਹਰ ਫਿਰਿਆ, ਕਹਿਤ ਕਬੀਰ ਕਬੀਰ। ਉਹ ਕਬੀਰ ਲੈ ਲਾ, ਕੁਛ ਮੰਗ ਲੈ। ਕਬੀਰ ਕਹਿੰਦਾ ਮੈਂ ਕੁਛ ਨਹੀਂ ਮੰਗਣਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਤਸ਼ਾਹ ਲਾਗੋ ਹਰ ਫਿਰਿਆ ਕਹਿਤ ਕਬੀਰ ਕਬੀਰ। ਮਨ ਨਿਰਮਲ ਗੰਗਾ ਵੱਧ ਜਲ ਵਰਗਾ ਹੋ ਗਿਆ ਕਹਿੰਦੇ। ਪਰਮਾਤਮਾ ਕਹਿੰਦੇ ਕੁਛ ਮੰਗ, ਕਹਿੰਦੇ ਕੀ ਮੰਗਾਂ, ਕਹਿੰਦੇ ਕੁਛ ਮੰਗ, ਕਹਿੰਦੇ ਕੀ ਦੱਸੋ, ਜਿਹੜੀ ਚੀਜ਼ ਨਾਸ ਨਹੀਂ ਹੁੰਦੀ ਉਹ ਦੇ ਦਿਓ। ਪਰਮਾਤਮਾ ਕਹਿੰਦੇ ਉਹ ਤਾਂ ਕੋਈ ਚੀਜ਼ ਇਹੋ ਜਿਹੀ ਹੈ ਹੀ ਨਹੀਂ ਕਿ ਜਿਹੜੀ ਨਾਸ ਨਾ ਹੁੰਦੀ, ਉਹ ਤਾਂ ਮੈਂ ਹੀ ਹਾਂ। ਫਿਰ ਕਹਿੰਦੇ ਫਿਰ ਤੁਸੀਂ ਆ ਜਾਓ, ਮੈਂ ਨਾਸਵੰਤ ਚੀਜ਼ ਨਹੀਂ ਮੰਗਣੀ, ਮੈਂ ਕਰਨੀ ਨਾਸਵੰਤ। ਅੱਜ ਲਈ ਕੱਲ੍ਹ ਖਤਮ, ਕੱਲ੍ਹ ਨਹੀਂ ਪਰਸੋਂ ਖਤਮ ਹੋ ਜੂਗੀ, ਫਿਰ ਮੈਂ ਉਹ ਕੀ ਕਰਨੀ ਆ। ਇਸ ਕਰਕੇ ਫਿਰ ਪਰਮੇਸ਼ਰ ਨੂੰ ਕਬੀਰ ਜੀ ਨੇ ਕੋਲ ਹੀ ਰੱਖ ਲਿਆ, ਵੀ ਮੇਰੇ ਕੋਲ ਹੀ ਰਹੋ, ਹੁਣ ਮੇਰੇ ਹਿਰਦੇ 'ਚ ਵਸ ਜਾਓ। ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਤੁਸੀਂ ਰਾਤ ਦਿਨ ਸਾਡੀ ਸਾਂਭ ਸੰਭਾਲ ਕਰੀ ਜਾਂਦੇ ਹੋ। ਗੁਰਮੁਖਾਂ ਨੇ ਗਿਆਨ ਪ੍ਰਾਪਤ ਕਰਕੇ ਸਹਿਜ ਵਿੱਚ ਸਹਿਜ ਪਦ ਵਿੱਚ ਸਮਾਉਣਾ ਕੀਤਾ, ਇਹ ਉਹਨਾਂ ਨੂੰ ਗਿਆਨ ਹੋ ਗਿਆ ਕਿ ਉਹ ਸੰਭਾਲ ਤਾਂ ਉਹਨੇ ਹੀ ਕਰਨੀ, ਫਿਰ ਆਪਾਂ ਨੂੰ ਕੀ ਚਿੰਤਾ। ਗੁਰਮੁਖ ਤਾਂ ਜਾ ਕੇ ਗੁਫਾ 'ਚ ਬੈਠ ਜਾਂਦੇ ਨੇ, ਜਿੱਥੇ ਕੋਈ ਰੋਟੀ ਵੀ ਨਾ ਦੇਣ ਆਵੇ ਕਹਿੰਦੇ ਆਪੇ ਸੰਭਾਲੇਗਾ। ਫਿਰ ਪਰਮਾਤਮਾ ਆਪ ਉੱਥੇ ਜਾਂਦੇ ਨੇ ਰੂਪ ਧਾਰ ਕੇ, ਰੋਟੀ ਦੇ ਕੇ ਆਉਂਦੇ, ਜਾ ਕੇ ਉੱਥੇ ਪ੍ਰਸ਼ਾਦ ਦੇ ਕੇ ਆਉਂਦੇ ਨੇ। ਹੁਣ ਹੇਮਕੁੰਡ ਦੀਆਂ ਪਹਾੜੀਆਂ 'ਚ ਕਿਹੜਾ ਰੋਟੀ ਦੇਣ ਜਾਵੇ, ਉੱਥੇ ਮਹਾਰਾਜ ਦਸਵੇਂ ਪਾਤਸ਼ਾਹ ਪ੍ਰਸ਼ਾਦ ਦੇ ਕੇ ਆਉਂਦੇ ਸਾਰਿਆਂ ਨੂੰ ਜਿਹੜੇ ਉੱਥੇ ਬੈਠੇ ਆ। ਹੇਮਕੁੰਡ ਦੀਆਂ ਪਹਾੜੀਆਂ 'ਚ ਬੈਠੇ ਬਹੁਤ ਸਾਧੂ ਬੈਠੇ, ਉੱਥੇ ਤੱਕ ਤਾਂ ਆਪਾਂ ਜਾ ਹੀ ਨਹੀਂ ਸਕਦੇ, ਉਹ ਇਹੋ ਜਿਹੇ ਥਾਂ ਨੇ ਵਿਖੜੇ, ਕੋਈ ਰਾਹ ਹੀ ਹੈ ਨਹੀਂ। ਉਹ ਕਿਵੇਂ ਜਾਂਦੇ ਆ, ਉਹਨਾਂ 'ਚ ਸ਼ਕਤੀ ਇੰਨੀ, ਉਹ ਉੱਡ ਕੇ ਚਲੇ ਜਾਂਦੇ ਇੱਕ ਦੂਜੀ ਪਹਾੜੀ 'ਤੇ। ਉਹ ਬੜੀ ਵੱਡੀ ਚੀਜ਼ ਆ ਬਈ, ਬਹੁਤ ਵੱਡੀ ਆ। ਕਿਸੇ ਕਿਸੇ ਨੂੰ ਕਦੇ ਕਦੇ ਮਿਲਦੇ ਉਹ ਸਾਧੂ ਉੱਥੇ। ਤੁਦ ਜੇਵੜ ਮੈਂ ਹੋਰ ਨਾ ਕੋਈ, ਤੁਦ ਆਪੇ ਸਿਰ ਜੀ ਆਪੇ ਗੋਈ, ਤੁਹਾਡੇ ਜਿੱਡਾ ਮੈਨੂੰ ਹੋਰ ਕੋਈ ਦਿਸਦਾ ਹੀ ਨਹੀਂ, ਕਿਉਂਕਿ ਤੁਸੀਂ ਆਪ ਹੀ ਸਾਰੀ ਦੁਨੀਆਂ ਸਿਰਜੀ ਹੈ, ਬਣਾਈ ਹੈ, ਆਪ ਹੀ ਗੋਈ ਹੈ, ਬੁਲਾਈ ਹੈ, ਮਿਲਾਈ ਹੈ, ਛਪਾਈ ਹੈ। ਅਰਬੀ ਦਾ ਅੱਖਰ ਹੈ ਗੋਈ ਤੋਂ ਭਾਵ ਆਪਣੇ ਵਿੱਚ ਮਿਲਾ ਲੈਣਾ। 113 ਅੰਗ 'ਤੇ ਅੱਗੇ ਮਹਾਰਾਜ ਹੋਰ ਕਿਰਪਾ ਕਰ ਰਹੇ ਹੁਣ। ਤੂੰ ਆਪੇ ਹੀ ਘੜ ਪੰਨ ਸਵਾਰ ਹੈ, ਨਾਨਕ ਨਾਮ ਸੁਹਾਵਣਿਆ। ਮਹਾਰਾਜ ਫਰਮਾਉਂਦੇ ਸੋਭਨੀਕ ਨਾਮੀ ਪਰਮਾਤਮਾ, ਤੂੰ ਆਪ ਹੀ ਸੰਸਾਰ ਨੂੰ ਘੜਦਾ ਹੈ, ਆਪ ਹੀ ਸਵਾਰ ਹੈ ਤੋਂ ਭਾਵ ਪਾਲਦਾ ਹੈ, ਫਿਰ ਆਪ ਹੀ ਭੰਨ ਦਿੰਦਾ ਹੈ, ਭਾਵ ਦੁਨੀਆਂ ਦੀ ਪਰਲੋਂ ਕਰ ਦਿੰਦੇ ਹੋ, ਫਿਰ ਆਪ ਹੀ। ਮਾਝ ਮਹੱਲਾ ਤੀਜਾ, ਸਭ ਘਟ ਆਪੇ ਭੋਗਣ ਹਾਰਾ, ਅਲੱਖ ਵਰਤੈ ਅਗਮ ਪਾਰਾ। ਘਟ ਹੁੰਦੇ ਸਾਰੇ ਸਰੀਰ, ਸਾਰੇ ਦਿਲ ਹਿਰਦੇ, ਜਿੰਨਾ ਵੀ ਕੁਛ ਬਣਾਇਆ ਹੋਇਆ ਸੰਸਾਰ ਅੰਦਰ 84 ਦਾ ਆਕਾਰ, ਸਾਰਿਆਂ ਦੇ ਘਟਾਂ ਵਿੱਚ, ਸਾਰਿਆਂ ਸਰੀਰਾਂ ਵਿੱਚੋਂ ਵਾਹਿਗੁਰੂ ਆਪ ਹੀ ਪਦਾਰਥਾਂ ਦੇ ਭੋਗਣ ਵਾਲਾ ਹੈ। ਅਲੱਖ ਹੁੰਦਾ ਜਾਣਨੇ ਤੋਂ ਰਹਿਤ, ਅਗਮ ਪਾਰ ਵਾਹਿਗੁਰੂ ਸਾਰੇ ਕਿਤੇ ਹੀ ਵਿਆਪਕ ਹੋ ਕੇ ਵਰਤ ਰਿਹਾ ਹੈ। ਗੁਰ ਕੈ ਸ਼ਬਦ ਮੇਰਾ ਹਰ ਪ੍ਰਭ ਧਿਆਈ ਹੈ,
सहजे सच समावणिया। गुरां दे उपदेश नूं लै के मेरे हरि परमात्मा नूं ध्यावणा करो। गुरु साहब का पहला उपदेश लै लो, उपदेश लैना चंगा हुंदा क्योंकि उहदे नाल ही सतगुरु महाराज कई कुछ दस दिंदे ने। तां ते सुते सिद्ध सच सरूप वाहिगुरू च अभेद हो जाईदा। फिर आओ वारी जीव वारी ही गुरशब्द मन वसावणिया। मैं उहनां तों कहिंदे बलिहार जावां, कुरबान जावां, ਢੋਲੀ ਜਾਵਾਂ। ਕਹਿੰਦੇ ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਸੁਣ ਕੇ ਫਿਰ ਮਨ 'ਚ ਵਸਾ ਕੇ ਫਿਰ ਉਪਦੇਸ਼ ਦੇ ਅਨੁਸਾਰ ਜ਼ਿੰਦਗੀ ਨੂੰ ਢਾਲ ਲਿਆ ਹੈ, ਜਿਵੇਂ ਉਪਦੇਸ਼ ਹੋਇਆ ਸੀ ਉਵੇਂ ਚੱਲੇ ਨੇ ਉਹ। ਸ਼ਬਦ ਸੂਝੈ ਤਾਂ ਮਨ ਸਿਉਂ ਦੂਜੈ, ਮਨ ਸਹਮਾਰ ਸਮਾਵਣਿਆ ਰਹਾਉ। ਗੁਰ ਸ਼ਬਦ ਦੀ ਸੂਝਾ ਹੁੰਦੀ ਗਿਆਤ, ਸੋਝੀ ਪੈਦਾ ਹੋ ਗਈ ਹੈ। ਗਿਆਤ ਪ੍ਰਾਪਤ ਹੋਵੇ ਤਾਂ ਮਨ ਨਾਲ ਲੜਦਾ, ਮਨ ਦੇ ਨਾਲ ਇਉਂ ਲੜਦਾ ਕਿ ਫਿਰ ਮਨ ਦੀਆਂ ਵਾਸ਼ਨਾਵਾਂ ਮਾਰ ਕੇ ਵਾਹਿਗੁਰੂ 'ਚ ਭੇਦ ਹੋ ਜਾਂਦਾ। ਮਨ ਤਾਂ ਵਾਰ ਵਾਰ ਮੰਗੀ ਜਾਂਦਾ, ਆਹ ਖਾਣਾ, ਉਹ ਪਹਿਨਣਾ, ਉਹ ਲੈਣਾ, ਉਹ ਲੈਣਾ। ਹੁਣ ਨਿਆਣੇ ਬਾਜ਼ਾਰ ਜਾਂਦੇ ਨੇ ਮਾਤਾ ਪਿਤਾ ਦੇ ਨਾਲ, ਉਹ ਲੈਣਾ ਕਰ ਦਿੰਦੇ। ਕਿੰਨੀਆਂ ਚੀਜ਼ਾਂ ਅਖੀਰ ਝਿੜਕਣਾ ਪੈਂਦਾ, ਫਿਰ ਚੁੱਪ ਕਰ ਜਾਂਦੇ ਨੇ। ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸੰਸਾਰ ਦੇ 'ਚ ਰਹਿੰਦਿਆਂ ਹੋਇਆਂ ਮਨ ਵੀ ਨਿਆਣਿਆਂ ਵਰਗਾ ਹੀ ਆ, ਇਹ ਮੰਗੀ ਜਾਂਦਾ ਰਹਿੰਦਾ। ਵਿਹਲਾ ਤਾਂ ਬਹਿਣਾ ਨਾ ਹੋਇਆ, ਮਾਂ ਬਾਪ ਸੌਂ ਜਾਂਦੇ, ਆਰਾਮ ਕਰਦੇ ਅਤੇ ਨਿਆਣੇ ਖੇਡਦੇ ਰਹਿੰਦੇ। ਜਿਉਂ ਕੰਪਿਊਟਰ ਦੀ ਗੇਮ ਜੀ ਖੇਡਣ ਲੱਗਦੇ, ਮਾਂ ਬਾਪ ਸੌਂ ਕੇ ਵੀ ਉੱਠ ਜਾਂਦੇ, ਉੱਥੇ ਖੇਡੀ ਜਾਂਦੇ। ਇਸੇ ਤਰ੍ਹਾਂ ਮਨ, ਆਪਾਂ ਸੌਂ ਜਾਂਦੇ ਹਾਂ, ਮਨ ਰਾਤ ਨੂੰ ਸੁਪਨੇ ਦੇਖਣ ਲੱਗ ਜਾਂਦਾ। ਚੱਲ ਤੂੰ ਤਾਂ ਸੌਂ, ਇਹ ਸੌਂਦਾ ਹੀ ਨਹੀਂ, ਇਹ ਨਾ ਦਿਨੇ ਸੌਂਦਾ ਨਾ ਰਾਤ ਨੂੰ ਸੌਂਦਾ, ਇਹ ਸੌਣ ਵਾਲੀ ਚੀਜ਼ ਹੀ ਨਹੀਂ ਨਾ ਹੈ, ਸ਼ਕਤੀ ਬਹੁਤ ਜ਼ਿਆਦਾ ਇਹਦੇ 'ਚ। ਪਰ ਮਹਾਰਾਜ ਕਹਿੰਦੇ ਜੇ ਮਨ ਦੀਆਂ ਵਾਸ਼ਨਾਵਾਂ ਨੂੰ ਕੋਈ ਰੋਕ ਲਵੇ, ਨਾਮ ਸਿਮਰਨ ਕਰੇ, ਕਿਉਂਕਿ ਮਨ ਤਾਂ ਰਾਤ ਨੂੰ ਵੀ ਜਾਗਦਾ ਹੀ ਹੁੰਦਾ। ਮਨ ਨੂੰ ਕਹਿਣਾ ਜੇ ਤੂੰ ਰਾਤ ਨੂੰ ਜਾਗਣਾ ਹੀ ਆ, ਕਦੇ ਉੱਥੇ ਚਲਾ ਜਾਂਦਾ ਉੱਥੇ, ਦਿਨੇ ਟਿਕਾ ਲਓ, ਫਿਰ ਰਾਤ ਨੂੰ ਵੀ ਸੰਗਤ 'ਚ ਚਲਿਆ ਜਾਂਦਾ। ਸੁਪਨੇ ਵਿੱਚ ਵੀ ਫਿਰ ਗੁਰੂ ਅਸਥਾਨਾਂ ਦੇ ਦਰਸ਼ਨ ਕਰਦਾ, ਸੁਪਨੇ ਵਿੱਚ ਵੀ ਮਨ ਸਿਮਰਨ ਕਰਦਾ, ਕਿਉਂਕਿ ਇਹਨੂੰ ਤਾਂ ਸ਼ਰਾਰਤ ਕਰਨੀ ਕਰਨੀ। ਵਿਹਲਾ ਜੋ ਹੋਇਆ ਵਿਸ਼ਰਾਮ ਦੇ ਕੇ ਕਹਿੰਦੇ ਨੇ, ਪੰਚ ਦੂਤ ਮੁਖ ਹੈ ਸੰਸਾਰਾ, ਮਨਮੁਖ ਅੰਧੇ ਸੁੱਧ ਨਾ ਸਾਰਾ। ਇਹ ਕਾਮ ਕ੍ਰੋਧ ਜਿਹੜੇ ਪੰਜ ਦੂਤ ਸੰਸਾਰ ਨੂੰ ਠੱਗੀ ਜਾਂਦੇ, ਖਾਈ ਜਾਂਦੇ ਸਰੀਰਾਂ ਨੂੰ, ਪਰ ਅੰਨੇ ਮਨਮੁਖ ਨੂੰ ਸਾਰ ਅਸਾਰ ਦੀ ਕੋਈ ਖਬਰ ਹੀ ਨਹੀਂ। ਸਰੀਰ ਇਹਦਾ ਚੂੰਡੀ ਜਾਂਦੇ ਪੰਜੇ ਜਾਣ, ਇਹਨਾਂ ਨੂੰ ਤਾਂ ਮਿਲ ਜਾ ਗਿਲ ਜਾ ਪੰਜ ਜਾਣੇ, ਜਿਹੜੇ ਕਾਮ ਕ੍ਰੋਧ ਸਾਨੂੰ ਚਿੰਬੜੇ ਹਨ, ਇਹ ਗਿਲ ਜਾ ਮਨ ਨੂੰ ਚਿੰਬੜੀਆਂ ਹੋਈਆਂ, ਸਰੀਰ ਨੂੰ ਖਾਈ ਜਾਂਦੇ ਆ, ਚੂਸੀ ਜਾਂਦੇ ਸਾਡੇ ਰਸ ਨੂੰ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੁੱਝੈ, ਗੁਰਮੁਖ ਹੋਵੈ ਸੋ ਆਪਣਾ ਘਰ ਰਾਖੈ, ਪੰਚ ਦੂਤ ਸ਼ਬਦ ਪਚਾਵਣਿਆ। ਜਿਹੜੇ ਬਣ ਜਾਂਦੇ ਗੁਰਮੁਖ, ਉਹ ਆਪਣਾ ਅੰਤਹਿਕਰਨ ਰੂਪੀ ਘਰ ਸੰਭਾਲ ਕੇ ਰੱਖ ਲੈਂਦੇ, ਅੰਤਹਿਕਰਨ 'ਚੋਂ ਸ਼ੁਭ ਗੁਣਾਂ ਰੂਪੀ ਧਨ ਨੂੰ ਲੁੱਟਣ ਨਹੀਂ ਦਿੰਦੇ। ਪਹਿਰਾ ਲੈ ਕੇ ਫਿਰ ਡੰਡਾ ਲੈ ਕੇ ਪਹਿਰਾ ਕਰਦੇ ਪੂਰਾ, ਗੁਰ ਸ਼ਬਦ ਦਾ ਡੰਡਾ ਲੈ ਕੇ ਖੜ ਜਾਂਦੇ ਨੇ। ਫਿਰ ਉਹ ਗੁਰ ਸ਼ਬਦ ਦੁਆਰਾ ਕਾਮ ਕ੍ਰੋਧ ਦੂਤਾਂ ਨੂੰ ਪਚਾਵਣਿਆ ਹੁੰਦਾ, ਖਰਾਬ ਕਰਦੇ, ਸਾੜ ਹੀ ਦਿੰਦੇ ਨੇ, ਭਜਾ ਦਿੰਦੇ ਉੱਥੇ। ਇੱਕ ਗੁਰਮੁਖ ਸਦਾ ਸੱਚਾ ਰੰਗ ਰਾਤੇ, ਸੱਚੇ ਸਹਿਜੇ ਪ੍ਰਭਸੇਵ ਹੈ ਅੰਦਿਨ ਮਾਤੇ। ਇੱਕ ਗੁਰਮੁਖ ਹਮੇਸ਼ਾ ਹੀ ਸੱਚੇ ਪ੍ਰੇਮ ਵਿੱਚ ਰੰਗੇ ਰਹਿੰਦੇ ਨੇ, ਸਹਿਜੇ ਹੀ ਵਾਹਿਗੁਰੂ ਦੇ ਸੇਵਨ ਵਿੱਚ ਰਾਤ ਦਿਨ ਮਸਤ ਰਹਿੰਦੇ ਨੇ। ਮਿਲ ਪ੍ਰੀਤਮ ਸਾਚੇ ਗੁਣ ਗਾਵ ਹੈ, ਹਰ ਦਰ ਸੋਭਾ ਪਾਵਣਿਆ। ਉਹ ਪ੍ਰੀਤਮ ਗੁਰਾਂ ਨਾਲ ਮਿਲ ਕੇ ਸੱਚੇ ਦੇ ਗੁਣਾਂ ਨੂੰ ਗਾਉਂਦੇ ਨੇ। ਮਿਲ ਪ੍ਰੀਤਮ ਸੱਚੇ ਗੁਣ ਗਾਵ ਹੈ, ਹਰ ਦਰ ਸੋਭਾ ਪਾਵਣਿਆ। ਉਹ ਹਰੀ ਦਾ ਦਰ ਜਿਹੜਾ ਸਾਧ ਸੰਗਤ ਹੈ, ਹਰੀ ਦਾ ਦਰ ਜਿਹੜਾ ਸੱਚਖੰਡ ਹੈ, ਇੱਥੇ ਜਾ ਕੇ ਫਿਰ ਸੋਭਾ ਪ੍ਰਾਪਤ ਕਰਦੇ। ਉਹਨਾਂ ਦੀ ਜੀਓ ਆਇਆਂ ਨੂੰ ਹੁੰਦੀ, ਜੈ ਜੈਕਾਰ ਹੁੰਦੀ ਉਹਨਾਂ ਦੀ, ਤੇ ਰੱਬ ਦੇ ਪਿਆਰੇ ਆ ਗਏ ਨੇ। ਏਕ ਮੀ ਏਕ ਆਪ ਉਪਾਇਆ, ਦੁਬਿਧਾ ਦੂਜਾ ਤ੍ਰਿਬਧ ਮਾਇਆ। ਏਕ ਮਥਿਤ ਦੁਆਰਾ ਕਥਨ ਕਰਦੇ ਨੇ, ਇੱਕ ਪਰਮੇਸ਼ਰ ਨੇ ਆਪ ਹੀ ਸੰਸਾਰ ਨੂੰ ਪੈਦਾ ਕੀਤਾ, ਤੇ ਦੂਜ ਥਿਤ ਦੁਆਰਾ ਕਹਿੰਦੇ ਨੇ ਕਥਨ ਕਰਦੇ ਫਿਰ ਦੁਬਧਾ ਨੂੰ ਪੈਦਾ ਕੀਤਾ ਦੂਜ ਦੁਆਰਾ, ਤੀਜ ਥਿਤ ਦੁਆਰਾ ਕਹਿੰਦੇ ਫਿਰ ਮਾਇਆ ਦੇ ਸਾਰੇ ਵਰਤਾਰੇ ਵਰਤਾ ਦਿੱਤੇ ਨੇ। ਅੱਗੇ ਕੋਈ ਥਿੱਤਾਂ ਦਾ ਪ੍ਰਸੰਗ ਨਹੀਂ, ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਇਹਦਾ ਅੰਤਰੀ ਭਾਵ 'ਚ ਕਥਨ ਕਰਦੇ ਨੇ ਕਿ ਏਕਮ ਏਕ ਹੈ, ਇੱਕੋ ਇੱਕ ਵਾਹਿਗੁਰੂ ਨੇ ਆਪ ਹੀ ਤਾਂ ਰਾਜ ਸੀ, ਸ਼ਾਂਤ ਕੀ, ਤਾਮਸੀ ਰੂਪ, ਤ੍ਰਿਬਧ ਮਾਇਆ, ਤਿੰਨ ਪ੍ਰਕਾਰ ਦੀ ਮਾਇਆ ਨੂੰ ਪੈਦਾ ਕੀਤਾ। ਇਹ ਤ੍ਰਿਬਧ ਮਾਇਆ ਕਹੇ ਜੀ ਹੈ, ਕਹਿੰਦੇ ਦੁਬਧਾ ਰੂਪ ਹੈ, ਜੋ ਇਸ ਮਾਇਆ ਵਿੱਚ ਲੱਗਿਆ ਉਹ ਦੂਜਾ ਭਾਵ ਜਮਾਂ ਦਾ ਹੁੰਦਾ,
ਜਮਦੂਤਾਂ 'ਚ ਹੀ ਲੱਗ ਜਾਂਦਾ ਜਾ ਕੇ, ਕਿਉਂਕਿ ਮਾਇਆ ਦਾ ਕੰਮ ਹੀ ਦੁਬਧਾ 'ਚ ਪਾਉਣਾ ਹੁੰਦਾ ਬੰਦੇ ਨੂੰ। ਏਕੋ ਆਪ ਉਪਾਇਆ, ਇੱਕ ਪਰਮਾਤਮਾ ਨੇ ਆਪ ਹੀ ਜਗਤ ਨੂੰ ਪੈਦਾ ਕੀਤਾ ਅਤੇ ਦੁਬਧਾ ਜਿਹੜੀਆਂ ਦੋ ਵਿਧਾਂ ਨੇ ਸੰਸਾਰ ਦੇ ਅੰਦਰ, ਇੱਕ ਨਾਮ ਰੂਪ ਆਤਮਕ। ਇਹ ਸੰਸਾਰ ਵਿੱਚ ਰਾਗ ਅਤੇ ਦਵੈਸ਼ ਦੋ ਚੀਜ਼ਾਂ ਨੇ, ਇੱਕ ਹਰਖ ਅਤੇ ਸੋਗ, ਦੋ ਚੀਜ਼ਾਂ ਇਹ ਨੇ। ਫਿਰ ਇਹ ਸੰਸਾਰ 'ਚ ਤ੍ਰਿਵਧ ਚੀਜ਼ਾਂ ਕਿਹੜੀਆਂ ਨੇ? ਰਾਜਸੀ, ਸ਼ਾਂਤਕੀ ਅਤੇ ਤਾਮਸੀ। ਫਿਰ ਇਹ ਸੰਸਾਰ ਦੇ ਅੰਦਰ ਮਾਇਆ ਮਾਤਰ, ਭਾਵ ਮਿਥਿਆ ਹੀ ਮਿਥਿਆ ਸਾਰਾ ਕੁਛ। ਇਹ ਸੰਸਾਰ ਵਿੱਚ ਜਿਹੜਾ ਲੱਗਿਆ ਉਹਨੂੰ ਘਾਟਾ ਹੀ ਘਾਟਾ ਹੈ, ਜਦ ਸਦਾ ਹੀ ਘਾਟਾ ਹੈ। ਤਿੰਨ ਤਾਂ ਹੋ ਗਈਆਂ, ਹੁਣ ਚੌਥੀ 'ਚ ਲੈ ਕੇ ਜਾਂਦੇ, ਚੌਥੀ ਪੌੜੀ, ਜਿਹੜੀ ਚੌਥੀ ਅਵਸਥਾ। ਚੌਥੀ ਪੌੜੀ ਗੁਰਮੁਖੀ ਉੱਚੀ, ਸੱਚੋ ਸੱਚ ਕਮਾ ਬਣਿਆ। ਜੋ ਗੁਰਮੁਖ ਜਿਹੜੇ ਨਾ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੁਆਰਾ ਸੱਚੀ ਸੱਚ ਨੂੰ ਕਮਾਉਂਦੇ ਨੇ, ਸੱਚੇ ਦੀ ਕਮਾਈ ਕਰਦੇ ਨੇ, ਨਾਮ ਦੀ ਕਮਾਈ ਕਰਦੇ ਨੇ, ਉਹਨੂੰ ਸਾਰਿਆਂ ਸਾਧਨਾਂ ਤੋਂ ਉੱਚੀ ਚੌਥੀ ਭੂਮਿਕਾ, ਤੁਰਿਆ ਪਦ ਪ੍ਰਾਪਤ ਹੋ ਗਈ। ਸਭ ਹੈ ਸੱਚਾ ਜੇ ਸੱਚੇ ਪਾਵੈ, ਜਿਨ ਸੱਚ ਜਾਤਾ ਸੋ ਸਹਿਜ ਸਮਾਵੈ। ਜੇ ਸੱਚੇ ਵਾਹਿਗੁਰੂ ਨੂੰ ਭਾ ਜਾਵੇ ਨਾ, ਤਾਂ ਉਹਦਾ ਸਾਰਾ ਕਰਤੱਵ ਜਿਹੜਾ ਕੀਤਾ ਹੋਇਆ ਸੱਚਾ ਤੋਂ ਭਾਵ ਸਫਲਾ ਹੋ ਜਾਂਦਾ। ਗੱਲ ਤਾਂ ਸਫਲੇ ਹੋਣ ਦੀ ਹੈ, ਸਾਰਾ ਸਾਲ ਮਿਹਨਤ ਕਰੇ, ਨਿਆਣਾ ਪੇਪਰ ਦੇਵੇ, ਪਾਸ ਹੋ ਜੇ ਤਾਂ ਸਫਲਾ, ਫੇਲ ਹੋ ਜੇ ਤਾਂ ਸਫਲਾ ਨਹੀਂ ਹੈ। ਬਸ ਇਹੀ ਚੀਜ਼ ਹੈ, ਆਪਾਂ ਜਿੰਨਾ ਕੀਤੀ ਸੇਵਾ ਬੰਦਗੀ, ਉਹ ਤਾਂ ਹੈ ਸਫਲੀ ਜੇ ਉਹ ਪ੍ਰਵਾਨ ਹੋ ਜੇ। ਜਿਹਨੇ ਸੱਚ ਨੂੰ ਜਾਣਿਆ ਉਹ ਸ਼ਾਂਤੀ ਅਤੇ ਸਹਿਜ ਪਦ ਵਿੱਚ ਆਪੇ ਸਮਾ ਜਾਂਦਾ। ਗੁਰਮੁਖ ਕਰਨੀ ਸੱਚੇ ਸੇਵ ਹੈ, ਸੱਚੇ ਸੱਚੇ ਜਾਏ ਸਮਾ ਬਣਿਆ। ਗੁਰਮੁਖਾਂ ਦੀ ਇਹ ਜਿਹੜੀ ਕਰਨੀ ਸ੍ਰੇਸ਼ਟ ਹੈ ਸਾਰਿਆਂ ਨਾਲੋਂ ਭਗਤੀ ਦੀ, ਜੋ ਸੱਚੇ ਨੂੰ ਸੇਵਦੇ ਨੇ, ਇਸ ਕਰਕੇ ਉਹ ਸੱਚੇ ਵਿੱਚ ਹੀ ਸਮਾ ਜਾਂਦੇ ਨੇ। ਸੱਚੇ ਬੱਜ ਹੋ ਕੋ ਅਵਰ ਨਾ ਦੂਆ, ਦੂਜਾ ਲਾਗ ਜਗ ਖਪ ਖਪ ਮੂਆ। ਸੱਚੇ ਨਾਮ ਤੋਂ ਬਿਨਾਂ ਹੋਰ ਦੂਜਾ ਕੋਈ ਕਰਮ ਮੁਕਤੀ ਦਿੰਦਾ ਹੀ ਨਹੀਂ, ਨਾਮ ਤੋਂ ਬਿਨਾਂ ਕੋਈ ਕਰਮ ਮੁਕਤੀ ਨਹੀਂ ਦਿੰਦਾ। ਬਾਕੀ ਜੋ ਕਿਸੇ ਦਾ ਸ਼ੌਂਕ ਆ ਭਾਵੇਂ ਕਰੀ ਜਾਵੇ, ਪੁੱਠੇ ਲਟਕਣਾ, ਐਵੇਂ ਪਾਣੀ 'ਚ ਖੜਨਾ, ਹੋਰ ਜਿਹੜਾ ਮਰਜ਼ੀ ਕੋਈ ਕਰਮ ਕਰੇ, ਮਹਾਰਾਜ ਕਹਿੰਦੇ ਨੇ। ਕਿਉਂਕਿ ਦੂਜੇ ਕੰਮਾਂ ਵਿੱਚ ਲੱਗ ਕੇ ਜਿਹੜਾ ਜੀਵ ਹੈ ਖਪ ਖਪ ਕੇ ਮਰ ਜਾਂਦਾ ਅਖੀਰ ਨੂੰ, ਜੱਗ ਤੋਂ ਭਾਵ ਜੀਵ। ਗੁਰਮੁਖ ਹੋਵੇ ਸੋ ਏਕੋ ਜਾਣਾ, ਏਕੋ ਸੇਵ ਸੁੱਖ ਪਾਵਣਿਆ। ਜਿਹੜੇ ਗੁਰਮੁਖ ਹੁੰਦੇ ਨੇ ਉਹ ਇੱਕ ਨਾਮ ਦਾ ਹੀ ਸਿਮਰਨ ਕਰਨਾ ਜਾਣਦਾ, ਉਹਨੂੰ ਦੂਜੀ ਗੱਲ ਨਹੀਂ ਆਉਂਦੀ। ਉਹ ਇੱਕ ਵਾਹਿਗੁਰੂ ਦੇ ਜਿਹੜੇ ਸੇਵ ਕੇ ਪਰਮਾਤਮਾ ਨੂੰ ਸਿਮਰਨ ਦੇ ਰਾਹੀਂ ਸੇਵਾ ਕਰਕੇ ਆਤਮਿਕ ਸੁੱਖ ਪ੍ਰਾਪਤ ਕਰਦੇ। ਪਰਮਾਤਮਾ ਦੀ ਸੇਵਾ ਕੀ ਹੈ? ਸ਼ਬਦ, ਉਹ ਸ਼ਬਦ ਰੂਪ ਹੈ। ਹੁਣ ਸ਼ਬਦ ਦੀ ਸੇਵਾ ਸ਼ਬਦ ਨਾਲ ਹੀ ਕਰਨੀ ਹੈ। ਇੱਕ ਨੇ ਚਿੱਠੀ ਪਾਈ, ਵੀ ਜਵਾਬ ਜਲਦੀ ਦੇਈ। ਆ ਭਾਈ ਇੱਧਰੋਂ ਚਿੱਠੀ ਪਾ ਤੀ, ਉਹ ਸ਼ਬਦ ਲਿਖੇ ਉਹਨੇ ਜਿਹੜੇ ਮਿੱਠੇ, ਅਤੇ ਅਸੀਂ ਉਦੋਂ ਮਿੱਠੇ ਲਿਖੇ। ਬਸ ਇਸੇ ਤਰ੍ਹਾਂ ਸ਼ਬਦ ਨਾਲ ਗੁਰੂ ਦੀ ਸੇਵਾ। ਗੁਰੂ ਸ਼ਬਦ ਰੂਪ ਹੈ, ਗੁਰੂ ਦੇ ਕੋਲ ਬਹਿ ਕੇ ਸ਼ਬਦ ਪੜ੍ਹਿਆ, ਕੀਰਤਨ ਕਰਿਆ, ਸ਼ਬਦ ਦੀ ਵਿਚਾਰ ਕੀਤੀ, ਬਾਣੀ ਪੜ੍ਹੀ, ਇਹੀ ਸੇਵਾ। ਪਰਮਾਤਮਾ ਦੀ ਵੀ ਇਹੀ ਸੇਵਾ। ਜੀ ਜੰਤ ਸਭ ਸਰਨ ਤੁਮਾਰੀ, ਆਪੇ ਧਰ ਦੇਖੈ ਕੱਚੀ ਪੱਕੀ ਸਾਰੀ। ਸਾਰੇ ਸੂਖਮ ਸਥੂਲ ਜੀਆਂ ਜੰਤਾਂ ਵਿੱਚ ਆਪ ਹੀ ਆ ਉਹ, ਅਤੇ ਜੀ ਜੰਤ ਆਪ ਦੀ ਸ਼ਰਨ 'ਚ ਨੇ। ਤੂੰ ਆਪ ਹੀ ਜੀਵਾਂ ਰੂਪ ਸਾਰੀਆਂ ਨਰਦਾਂ ਨੂੰ ਧਰ ਕੇ ਫੜ ਕੇ ਸੰਸਾਰ ਰੂਪੀ ਚੌਂਪੜ ਉੱਤੇ ਰੱਖ ਕੇ ਵੇਖਦਾ ਕਿ ਕੱਚੀ ਕਿਹੜੀ ਪੱਕੀ ਕਿਹੜੀ, ਸਾਧਨਾ ਤੋਂ ਰਹਿਤ ਕਿਹੜੀ ਹੈ ਅਤੇ ਸਾਧਨਾ ਵਾਲੀ ਕਿਹੜੀ ਹੈ। ਆਂਦੇ ਨੇ ਆਪੇ ਕਾਰ ਕਰਾਏ, ਆਪੇ ਮੇਲ ਮਿਲਾ ਬਣਿਆ। ਰਾਤ ਦਿਨ ਆਪ ਹੀ ਗੁਰਮੁਖਾਂ ਤੋਂ ਭਗਤੀ ਰੂਪ ਕਾਰ ਕਰਾ ਕੇ ਆਪਣੇ ਮੇਲ 'ਚ ਮਿਲਾ ਲੈਂਦਾ, ਆਪੇ ਕਰਵਾਉਂਦਾ ਭਗਤੀ, ਅਤੇ ਜਿਹਨੂੰ ਮਿਲਾਉਣਾ ਉਹਦੇ ਸਾਰੇ ਕੰਮ ਆਪੇ ਕਰੀ ਜਾਂਦਾ। ਤੂੰ ਆਪੇ ਮੇਲ ਹੈ ਵੇਖੈ ਹਦੂਰ, ਸਭ ਮਹਿ ਆਪ ਰਹਿਆ ਭਰਪੂਰ। ਜਿਨ੍ਹਾਂ ਨੂੰ ਤੁਸੀਂ ਆਪ ਸਤਸੰਗ 'ਚ ਮਿਲਾਉਂਦੇ ਹੋ ਪਹਿਲਾਂ, ਉਹ ਤੈਨੂੰ ਆਪਣੇ ਕੋਲ ਦੇਖ ਲੈਂਦੇ ਨੇ, ਫਿਰ ਤੁਸੀਂ ਸਾਰਿਆਂ ਵਿੱਚ ਪੂਰਨ ਵਿਆਪਕ ਹੋਏ ਉਹਨੂੰ ਦਿਖ ਜਾਂਦੇ ਹੋ। ਨਾਨਕ ਆਪੇ ਆਪ ਵਰਤੈ, ਗੁਰਮੁਖ ਸੋਝੀ ਪਾਵਣਿਆ। ਸਤਿਗੁਰੂ ਫਰਮਾਉਂਦੇ ਸਰਬ ਰੂਪ ਹੋ ਕੇ ਤੂੰ ਆਪੇ ਆਪ ਹੀ ਸਾਰਿਆਂ 'ਚ ਵਰਤ ਰਿਹਾ। ਇਹ ਗੱਲ ਦੀ ਸੋਝੀ ਸਿਰਫ ਗੁਰਮੁਖਾਂ ਨੇ ਪ੍ਰਾਪਤ ਕੀਤੀ ਗੁਰੂ ਕੋਲੋਂ, ਵੀ ਸਾਰੇ ਰੂਪ ਹੋ ਕੇ ਉਹ ਆਪ ਹੀ ਵਰਤ ਰਿਹਾ। ਇਸੇ ਕਰਕੇ ਉਹਨਾਂ ਨੂੰ ਕਿਸੇ ਨਾਲ ਵੈਰ ਭਾਵਨਾ ਨਹੀਂ, ਈਰਖਾ ਨਹੀਂ, ਸਭਨਾਂ ਨਾਲ ਇੱਕੋ ਜਿਹਾ ਪਿਆਰ ਕਰਦੇ ਨੇ। ਉਹ ਕਹਿੰਦੇ ਸਾਰੇ ਵਾਹਿਗੁਰੂ ਆਪ ਹੀ ਹੈ, ਦੂਜਾ ਨਜ਼ਰ ਹੀ ਨਹੀਂ ਆਉਂਦਾ। ਈਰਖਾ ਭਾਵਨਾ ਮਨ ਦੇ ਅੰਦਰੋਂ ਮੁੱਕ ਗਈ, ਦਵੈਸ਼ ਮੁੱਕ ਗਈ, ਤਾਂ ਸਾਰੇ ਨਜ਼ਰ ਆਪ ਹੀ ਆ ਜਾਂਦਾ।
वाहे गुरु वाहे गुरु वाहे गुरु वाहे।